ਰੇ ਚੱਲੀਏ। ਪ੍ਰਭ ਸਿਆਣ ਤੇ ਗੁਰਜੀਤ ਆ ਗਏ ਆ। ਕਮਰੇ ਤੋਂ ਏਸੀ ਤੋਂ ਬੰਦ ਕਰਿਆ ਹੁੰਦਾ ਹੁਣ ਦੇਖਣਾ ਅੱਜ। ਭਰਾਵਾ ਇਹ ਆਪਣਾ ਘਰ ਨਹੀਂ ਸਮਝਦੇ ਨਾ, ਅਸੀਂ ਤਾਂ ਭਰਾ ਬਣਾਏ ਆ, ਪਰ ਇਹ ਏਸੀ ਉਸੀ ਸਾਰਾ ਕੁਝ ਚੱਲਦਾ ਛੱਡ ਜਾਂਦੇ ਹੁੰਦੇ। ਓ ਮਾਈ ਗੋਡ, ਅੱਜ ਤਾਂ ਬੰਦ ਆ। ਕੱਪ ਨਹੀਂ ਮਾਂਜੇ ਕਿਸੇ ਨੇ, ਕੱਪ ਰਹਿ ਗਏ ਆ। ਅੱਜ ਗੁੱਸੇ ਜਿਹਾ ਗਗਨ ਲਾਲੀ ਵਾਲੀ ਟੋਪੀ ਹੈ, ਗਗਨ ਲਾਲੀ ਨਾਲ ਹੀ ਲਾ ਦਿੰਦਾ। ਕੋਈ ਨਾ ਫੇਰ ਕੀ ਹੋਇਆ, ਗਗਨ ਲਾਲੀ ਦੀ ਨਾ ਜਿਹੜਾ ਵੀ ਟੋਪੀ ਲੈਂਦਾ ਉਹ ਫੇਮਸ ਹੋ ਜਾਂਦਾ। ਸਵਾਹ ਫੇਮਸ ਹੋ ਜਾਂਦਾ ਭਾਈ। ਜਿੱਦਾਂ ਮੈਂ ਟੋਪੀ ਲਿਆ ਜਾਂਦੇ ਤਾਂ ਐਕਸੀਡੈਂਟ ਹੋ ਗਿਆ। ਗੋਡੇ ਚਲਾ ਕੇ ਬੈਠਾ ਉਦੋਂ ਦੇ ਮੈਂ। ਗਗਨ ਲਾਲੀ ਭਰਾ ਹੀ ਆ ਆਪਣਾ, ਹੁਣ ਕੀ ਕਹਿ ਸਕਦੇ ਆ। ਚਲੋ ਕੋਈ ਨਾ, ਭਤੀਜ ਆ, ਭਰਾ ਆ, ਜੋ ਮਰਜੀ। ਅੱਜ ਕੌਣ ਲੋਕ ਖੋਲੂਗਾ? ਖੋਲੋ ਵੀ। ਚਲੋ ਵੀ ਗੱਡੀ ਆ ਤੇ ਅੱਜ ਕਰਾਉਣ ਲੱਗੇ ਆ। ਦੇਖ ਲਓ ਗੱਡੀ ਦੀ ਲੁੱਕ, ਠੀਕ ਹੈ ਜੀ। 22 ਇੰਚ ਹੈ ਨਾ, ਇਹਨਾਂ ਨੂੰ 24 ਚ ਕਨਵਰਟ ਕਿੱਦਾਂ ਕਰਨਾ ਉਹ ਮੈਨੂੰ ਪਤਾ ਲੱਗ ਗਿਆ। ਅੱਜ ਹੋਣ ਲੱਗੇ 24 ਇੰਚ, 26 ਵੀ ਹੋ ਸਕਦੇ ਆ, ਐਡੀ ਗੱਲ ਨਹੀਂ ਗੀ। ਦੇਖ ਲਓ ਲੁੱਕ। ਚੱਲੀਏ, ਇਹਨਾਂ ਨੂੰ ਕਰਾਉਣਾ, ਇਹ ਬਦਲਾਉਣੇ ਆ ਹਲੇ। ਪਰ ਜਲੰਧਰੋਂ ਲੁਧਿਆਣੇ ਜਾਣ ਦਾ ਟਾਈਮ ਹੀ ਨਹੀਂ ਲੱਗਣ ਡਿਆ ਯਾਰ, ਕੀ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਸ਼ੇਰਗਿੱਲ ਉਰਫ ਆਰਵੀ ਸ਼ੇਰਗਿੱਲ। ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ ਤੇ, ਜਿਹਦਾ ਨਾਮ ਹੈ 0300 ਵਾਲੇ। ਤੇ ਗੱਡੀ ਨੂੰ ਅਲੋਏ ਪਾਉਣ ਦਾ ਟਾਈਮ ਨਹੀਂ ਲੱਗਾ, ਗੱਡੀ ਬੁੱਕ ਕਰਾਉਣ ਜਾਣ ਦਾ ਟਾਈਮ ਨਹੀਂ ਲੱਗਾ। ਜਦੋਂ ਵੀ ਗਏ ਵਲੌਗ ਆ ਜਾਊਗਾ, ਟੈਨਸ਼ਨ ਨਹੀਂ ਲੈਣੀ। ਵੈਸੇ ਕੱਲ੍ਹ ਜਾਂ ਪਰਸੋਂ ਜਾਣਾ ਹੈ ਲੁਧਿਆਣੇ, ਬਟ ਅੱਜ ਗੱਡੀ ਦੇ ਅਲੋਏ ਕਰ ਦੇਣਾ ਕੰਮ। ਚੈੱਕ ਕਰਿਓ ਅੱਜ ਡਰਾਈਵਰ ਦੀ ਲੁੱਕ। ਪਹਿਲਾਂ ਤੁਹਾਨੂੰ ਦਿਖਾਤੀ ਹੈ ਕਿੱਦਾਂ ਦੀ ਆ, ਹੁਣ ਦੇਖਿਓ ਕਿੱਦਾਂ ਦੀ ਲੱਗੂਗੀ। ਘੈਂਟ ਬਣਾ ਕੇ ਲਿਆਵਾਂਗੇ ਚੀਜ਼। ਕਿੱਦਾਂ ਕਿੰਨੇ ਕੁ ਤੁਹਾਨੂੰ ਇਹ ਵੀ ਦੱਸੂਗਾ ਖਰਚਾ ਕਿੰਨਾ ਆਇਆ ਮੇਰਾ, ਸਾਰਾ ਕੁਝ ਦੱਸੂਗਾ। ਟੈਨਸ਼ਨ ਨਾਲ ਚੱਲੀਏ। ਸਤਿ ਸ਼੍ਰੀ ਅਕਾਲ ਪੰਜਾਬੀਓ। ਚਲੋ ਭਾਜੀ ਚਲੋ ਆਦੇ ਆ ਵਲੌਗ ਗੱਲ। ਰੱਬ ਸਿਆਣ ਉਰਫ ਕਲਾਕਾਰ। ਮੈਂ ਕਿਹਾ ਇੱਕ ਨਾ ਭਰਾ ਮੇਰੇ ਦਾ ਮੈਸੇਜ ਆਇਆ ਸੀ। ਓਏ ਹੋਏ ਓਏ, ਕੀ ਕਰਦੇ ਯਾਰ, ਕੀ ਕੱਟ ਲਓਗੇ ਦੁਨੀਆ ਤੋਂ। ਬੜੀ ਤੇਜ਼ ਚਲਾਉਂਦੇ ਗੱਡੀਆਂ। ਇੱਕ ਵੀਰ ਦਾ ਮੈਨੂੰ ਮੈਸੇਜ ਆ, ਕਹਿੰਦਾ ਫੁੱਲੜੀ ਵਾਲ, ਕਹਿੰਦਾ ਕਿੱਡਾ ਕੁ ਵੱਡਾ ਪਿੰਡ ਆ। ਬਹੁਤ ਵੱਡਾ ਪਿੰਡ ਹੈ ਵੀਰੇ। ਅਲਾਵਨ ਡਰਾਈਵਰ ਦੀ ਟੈਂਕੀ ਫੁੱਲ ਕਰਾ ਲਓ ਨਾ, ਜਿੱਦਾਂ ਡਰਾਈਵਰ ਦੀ ਟੈਂਕੀ ਫੁੱਲ ਕਰਾ ਕੇ ਇੱਕ ਗੇੜਾ ਲਾ ਲਓ ਪਿੰਡ ਦਾ, ਮੁੱਕ ਜਾਂਦੀ ਹੈ। ਐਡਾ ਵੱਡਾ ਪਿੰਡ। ਜੇ ਜ਼ਿਆਦਾ ਹੋ ਗਈ ਤਾਂ ਉਹਦੇ ਲਈ ਸੌਰੀ, ਉਹ ਤਾਂ ਤੁਹਾਨੂੰ ਬਸ ਉਦਾਂ ਹੀ ਪਿਆਰ ਆ ਤੁਹਾਡੇ ਨਾਲ ਬਣਿਆ ਹੋਇਆ। ਹੋਰ ਤਾਂ ਕੋਈ ਗੱਲ ਨਹੀਂ, ਲੈ ਕੇ ਜਾਣਾ ਜੱਗ ਤੋਂ ਪਿਆਰ ਹੀ ਲੈ ਜਾਣਾ, ਹੋਰ ਤਾਂ ਕੋਈ ਗੱਲ ਨਹੀਂ ਹੈ ਨਾ। ਕਿਉਂਕਿ ਛਿੱਤਰ ਤਾਂ ਕਲਾਕਾਰ ਅੱਜ ਕੱਲ ਬਹੁਤ ਕਹੀ ਜਾਂਦੇ ਆ। ਇਹ ਲਈ ਮੈਂ ਤਾਂ ਪਿਆਰ ਪਿਊਰ ਦੇ ਚੱਕਰਾਂ 'ਚ ਹੀ ਆ। ਕਿਉਂਕਿ ਅੱਜ ਕੱਲ ਦਾ ਭਰਾਵਾ ਸਟੇਜਾਂ ਦੇ ਥੱਪੜੇ ਪੈਣ ਲੱਗ ਪਏ। ਜਨਤਾ ਬਹੁਤ ਗਾਂਹ ਵਧੀ ਹੋਈ ਆ ਭਰਾਵਾ, ਗਾਂਹ ਵਧੂ ਸੋਚ ਆ। ਜੇ ਕੋਈ ਨਹੀਂ ਪਸੰਦ ਤਾਂ ਸੜਕ ਤੇ ਘੇਰ ਕੇ ਥੱਪੜ ਦੋ। ਜੇ ਕੋਈ ਨਹੀਂ ਪਸੰਦ, ਜੇ ਉਹਦਾ ਖਾੜਾ ਚੱਲਦਾ, ਖੜੇ ਅਖਾੜੇ ਲੱਗੇ ਤੇ ਥੱਪੜ ਦੋ। ਗਾਂਹ ਤਾਂ ਬਹੁਤ। ਇਸ ਲਈ ਮੈਂ ਪਿਆਰ ਦਾ ਭੁੱਖਾ ਜੀ, ਤੁਹਾਡੇ ਤਾਂ ਪਿਆਰ ਦਾ। ਜੇ ਕੋਈ ਕਲਾਕਾਰ ਦਾ ਸਪੋਰਟਰ ਹੈ, ਉਹਦੇ ਲਈ ਮੈਂ ਉਹਦੇ ਤੋਂ ਵੀ ਪਿਆਰ ਦੇ ਭੁੱਖਾ ਜੀ। ਟੀਚਰਾਂ ਕਰ ਲੈਂਦੀਆਂ ਟੀਚਰ, ਉਦੋਂ ਬਾਅਦ ਕਰ ਕੀ ਸਕਦੇ ਆ, ਕੁਝ ਨਹੀਂ ਕਰ ਸਕਦੇ। ਬਾਕੀ ਜਿੱਦਾਂ ਕਿ ਤੁਹਾਨੂੰ ਦੱਸਿਆ, ਤੀਜੀ ਵਾਰ ਫੇਰ ਦੱਸਦਾ, ਕਿਉਂਕਿ ਮੈਨੂੰ ਕਿਹੜਾ ਦੱਸਣ 'ਚ ਮੇਰਾ ਜ਼ੋਰ ਲੱਗਣ ਡਿਆ। ਅੱਜ ਗੱਡੀ ਨੂੰ ਅਲੋਏ ਤਾਂ ਚੇਂਜ ਨਹੀਂ ਕਹਿ ਸਕਦਾ, ਜੇ ਉੱਥੇ ਪਸੰਦ ਆਏ ਠੀਕ, ਕਿਉਂਕਿ ਜਲੰਧਰ ਬਹੁਤ ਵੈਰਾਈਟੀ ਘੱਟ ਹੈ। ਸਾਈਡ ਤੇ ਹੋ ਜਾ, ਮੈਨੂੰ ਪਤਾ ਮੈਂ ਤੇਰੇ ਤੋਂ ਵਾਲ ਕਟਾਏ ਆ। ਇਹਦਾ ਮਤਲਬ ਇਹ ਨਹੀਂ ਕਿ ਤੂੰ ਗਾਲਾ ਛੱਡ ਰੋਡ ਦੇ ਗੱਬੇ ਆਏਂਗਾ। ਤੈਨੂੰ ਕਹਿਣਾ ਹੈ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਵੀਰੇ। ਤੈਨੂੰ ਮੈਨੂੰ ਪਤਾ ਗੋਰੇ, ਮੈਂ ਤੇਰੇ ਤੋਂ ਵਾਲ ਕਟਾਉਣੇ, ਇਹਦਾ ਮਤਲਬ ਇਹ ਨਹੀਂ ਕਿ ਰੋਡ ਦੇ ਗੱਬੇ ਖੜ ਜਾਏਗਾ। ਨਹੀਂ ਭਾਜੀ। ਹਾਂ ਅੱਛਾ, ਕਿੱਥੇ ਕਿਹੜੀ ਗੱਲ ਤੂੰ ਤੇ ਬਾਕੀ ਕਲਾਕਾਰਾਂ ਦੀ ਗੱਲ ਨਹੀਂ। ਵਾਲ ਬੂਲ ਮੈਂ ਪਿੰਡੋਂ ਹੀ ਕਟਾਉਣਾ। ਇਹ ਪਹਿਲੋਂ ਸ਼ਹਿਰ 'ਚ ਜਾਣਾ ਹੁੰਦਾ ਸੀ, ਉਹ ਸ਼ਹਿਰ ਵਾਲਾ ਚੋਚਲੇ ਜੇ ਬਹੁਤ ਕਰਦਾ ਸੀਗਾ ਕਿ ਚਲੋ ਛੱਡੋ ਉਹ ਗੱਲਾਂ, ਕਿਹੜੀਆਂ ਛੱਡੋ। ਕਿੱਧਰ ਮੈਂ ਗੱਲ ਕਿੱਧਰ ਆ ਜਾਈ। ਚੱਲੇ LCD ਤੇ ਦੇਖਦੇ ਆ ਜਾਂ ਪਲਾਜ਼ਮੇ ਤੇ। LED ਚੱਲਦੀ ਅੱਜ ਕੱਲ, ਸਮਾਰਟ ਟੀਵੀ। ਓ ਮਾਈ ਗॉड, ਆਰਵੀ ਸ਼ੇਰਗਿੱਲ ਔਨ ਸਮਾਰਟ ਟੀਵੀ, ਵੈਰੀ ਗੁੱਡ ਫੀਲਿੰਗ। ਮੈਨੂੰ ਵਧੀਆ ਲੱਗਾ। ਮੈਂ ਆਪਣਾ ਬਲੌਗ ਹੈ ਨਾ ਅੱਜ ਪਹਿਲੀ ਵਾਰ ਸਮਾਰਟ ਟੀਵੀ ਤੇ ਦੇਖਿਆ, ਕਿਉਂਕਿ ਮੈਂ ਬਲੌਗ ਨਹੀਂ ਲਾਉਣਾ ਹੁੰਦਾ। ਪਰ ਜਦੋਂ ਦੇਖਿਆ ਉਦੋਂ ਮੈਂ ਆਪਣੀ ਹਾਲਤ ਦੇਖੀ, ਮੈਂ ਕਿਹਾ ਦੌਰ ਫਟੇ ਮੂੰਹ। ਮੈਂ ਤਾਂ ਸੋਹਣਾ ਆ, ਰੀਅਲ ਲਾਈਫ ਵਿੱਚ ਮੈਂ ਸੋਹਣਾ ਆ, ਉਹ ਤਾਂ ਉਹਦੇ ਵਿੱਚ ਨਹੀਂ ਮੈਂ ਸੋਹਣਾ ਲੱਗਦਾ। ਪਤਾ ਨਹੀਂ ਸਾਡੇ ਕੀ ਪਤਾ 13 Pro ਦੇ ਮੈਕਸ ਦੇ ਕੈਮਰੇ ਸੋਹਣੇ ਆਉਂਦੇ, ਕੀ ਪਤਾ ਮੈਨੂੰ ਡਿਫਾਲਟਰ ਪੀਸ ਮਿਲ ਗਿਆ ਹੋਵੇ। ਇਹਦੇ ਕੈਮਰੇ ਸੋਹਣੇ ਨਹੀਂ, ਇਹਨੂੰ
ਬਾਕੀ ਸਾਰੇ ਮੇਰੇ ਨਾਲ ਦੇ ਸੋਹਣੇ ਲੱਗਦੇ ਰਹਿੰਦੇ, ਮੈਂ ਮਾੜਾ ਲੱਗਦਾ। ਮੈਂ ਬਹੁਤ ਸੋਹਣਾ ਆ, ਪਰ ਯਕੀਨ ਕਰੋ ਯਾਰ, ਮੇਰੀ ਗੱਲ ਤੇ ਯਕੀਨ ਕਰੋ ਯਾਰ, ਮੈਂ ਝੂਠ ਕਾਹਤੇ ਬੋਲਣਾ। ਬਹੁਤ ਸੋਹਣਾ ਆ, ਠੀਕ ਆ। ਤੇ ਅੱਜ ਆਪਾਂ ਪਹਿਲਾਂ ਸਪੇਸਰ ਪਾ ਕੇ ਨਾ ਗੱਡੀ ਦੀ ਲੁੱਕ ਦਿਖਾਉਣੇ ਆ। ਗੱਡੀ ਨੂੰ ਪਹਿਲਾਂ ਸਪੇਸਰ ਪਵਾਉਣੇ ਆ, ਜਿੱਦਾਂ ਕਿ ਉਹਨਾਂ ਨੇ ਕਿਹਾ ਸੀ ਕਿ ਲੋਏ ਪਾਉਣ ਤੋਂ ਪਹਿਲਾਂ ਵੀਰੇ ਸਪੇਸਰ ਪਾਉਣੇ ਪੈਣੇ ਆ, ਫੇਰ ਤਾਂ ਪਤਾ ਲੱਗਣਾ ਆ ਕਿ ਹਾਂਜੀ ਬਈ ਕੀ ਗੱਲਬਾਤ ਹੈ ਟਾਇਰਾਂ ਦੀ, ਹਨਾ। ਪਹਿਲਾਂ ਪਵਾਵਾਂਗੇ ਸਪੇਸਰ, ਫੇਰ ਪਵਾਵਾਂਗੇ ਉਹਨਾਂ ਤੋਂ ਲੋਏ, ਫੇਰ ਦੇਖਾਂਗੇ ਕੀ ਗੱਲਬਾਤ ਬਣਦੀ। ਜੇ ਗੱਲਬਾਤ ਬਣੀ ਠੀਕ ਆ, ਨਹੀਂ ਤਾਂ ਫਿਰ ਲੁਧਿਆਣਾ ਤਾਂ ਹੈਗਾ ਹੀ ਆ ਪਹੁੰਚੀਦਾ। ਤੇ ਬਾਕੀ ਕੀ ਜਾਣੇ ਕਹਿੰਦੇ ਵੀਰੇ ਤੂੰ ਗੱਲਾਂ ਬਹੁਤ ਕਰਦਾ। ਓਏ ਸਾਲਿਓ, ਗੱਲਾਂ ਦੀ ਤਾਂ ਖੱਟੀ ਖਾਨਾ। ਇਹ ਗੱਲਾਂ ਨਾ ਆਉਣ ਤਾਂ ਮੇਰੇ ਬਲੌਗ ਕਿੱਦਾਂ ਚੱਲਣ ਹੈ? ਮੇਰੇ ਬਲੌਗ 'ਚ ਮੈਨੂੰ ਹੀ ਦੇਖਣ ਆਉਂਦੇ ਲੋਕੀ, ਹੋਰ ਕੀ ਮੇਰੀਆਂ ਇਹਨਾਂ ਨੂੰ ਦੇਖਣ ਆਉਂਦੇ ਕਿਤੇ। ਸੌਰੀ ਮੇਰੇ ਭਰਾ, ਇਹਨਾਂ ਨੇ ਲੜਨਾ ਬਾਅਦ 'ਚ। ਭਰਾ ਰੁਕੋ ਬਈ, ਗੱਡੀ ਰੋਕ ਕੇ ਮਾਫੀ ਰੋਕ ਲੈ ਵੀਰੇ। ਹਾਂ ਮੇਰੇ ਭਰਾ ਆ, ਠੀਕ ਹੈ ਜੀ। ਇਹ ਆਪਣੇ ਬਹੁਤ ਹਰਮਨ ਪਿਆਰੇ ਆ, ਤੇ ਗੁਰਜੀਤ ਤਾਂ ਬਹੁਤ ਜ਼ਿਆਦਾ ਆ। ਇਹਦਾ ਗੁਰਜੀਤ ਬਾਰੇ ਤਾਂ ਆਪਾਂ ਗੱਲ ਹੀ ਨਹੀਂ ਕੀਤੀ ਨਾ। ਇੱਕ ਭਰਾ ਆਪਣਾ ਹੋ ਰਿਹਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਇਹੀ ਗੱਲ ਆ ਬਸ ਮੇਰੇ ਕੋ। ਇੰਨਾ ਸੈੱਟ ਹੋ ਕੇ ਕਾਤੇ ਬਹਿਨਾ ਯਾਰ? ਮੈਂ ਕਿਹਾ ਭਾਜੀ ਟੋਰ ਲੱਗੇ। ਟੌਰ ਹੁੰਦੀ, ਟੋਰ ਨਹੀਂ। ਇੱਕ ਹੋਰ ਉਹ ਯਾਰ ਆ ਰਹਿ ਹੀ ਗਿਆ। ਓਏ ਆ ਕਿੱਥੋਂ ਆ ਗਿਆ ਬਲੂੰਗੜ? ਏਡੇ ਏਡੇ ਬੰਦੇ ਵੱਡੇ ਨਿੱਕੀ ਬਲੂੰਗੜੀ ਜੀ ਬੈਠੀ। ਗੱਲ ਸੁਣੋ, ਤੂੰ ਸਾਲਿਆ ਨਿੱਕਿਆ ਨਿੱਕਿਆ ਨਾ ਘੁੰਮਿਆ ਕਰ, ਤੂੰ ਏਡੇ ਏਡੇ ਨਾ ਘੁੰਮਣ ਦੇ, ਤੈਨੂੰ ਸ਼ਰਮ ਨਾ ਆਈ? ਠੀਕ ਹੀ ਹੋ ਗਿਆ। ਚਲੋ ਮੈਂ ਕਿਹਾ ਚਲੋ ਆਪਾਂ ਫੇਮਸ ਹੋ ਜਾਂਦੇ ਚਲੋ। ਹਾਏ ਹਾਏ ਹਾਏ, ਫੇਮ। ਆਹ ਕੋਈ ਗੱਲ ਹੋਈ? ਮੇਰੀ ਗੱਡੀ 'ਚ ਬਹਿਣ ਵਾਲਾ ਫੇਮਸ ਹੋ ਜਾਂਦਾ ਕਿਤੇ? ਹੱਦ ਹੋ ਗਈ। ਸਾਡੇ ਪਿੰਡ ਵਾਲਾ ਓਕਰੀ ਤਾਂ ਬੈਠਾ, ਉਹ ਤਾਂ ਹੋਇਆ ਨਹੀਂ ਫੇਮਸ। ਮਹਾਰਾਜ ਕੀ ਕਹਿੰਦੇ? ਮੇਰੇ ਵਲੌਗ ਨਹੀਂ ਚੱਲਦੇ ਯਾਰ। ਬਲੌਗ ਨਹੀਂ ਚੱਲਦੇ? ਓ ਯਾਰ ਤੈਨੂੰ ਇੱਕ ਸਲਾਹ ਦਿੰਨਾ, ਥੇਲੀ ਸੁਲੀ ਫਸਾ ਕੋਈ ਕਪਲ ਵਲੌਗਿੰਗ ਸ਼ੁਰੂ ਕਰ ਤੂੰ ਵੀ। ਆਈਡੀਆ ਆ ਗਿਆ ਨਾ, ਵਧੀਆ ਆਈਡੀਆ। Good idea। ਦੇਖੀ ਵਿਊ ਕਿੱਦਾਂ ਦਿਖਣੇ, ਤਾੜ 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 ਡਿੱਗਣੇ ਪਰ ਨਾਲੇ। ਵਿਊ ਤੈਨੂੰ ਨਹੀਂ ਆਉਣੇ, ਆ ਯਾਰ ਵਿਊ ਆਉਣੇ ਭਾਬੀ ਨੂੰ। ਗੱਲ ਇਹ, ਕਪਲ ਵਲੌਗ ਚਲੋ ਪਾਓ, ਅਸੀਂ ਨਹੀਂ ਰੋਕਦੇ, ਅਸੀਂ ਕਦੀ ਵੀ ਨਹੀਂ ਕਹਿੰਦੇ ਕਪਲ ਵਲੌਗ ਨਾ ਪਾਓ। ਇੰਨੇ ਅਸ਼ਲੀਲ ਨਾ ਪਾਓ ਕਿ ਢਿੱਡ ਦਿਖਾਉਣੇ, ਬੱਖੀਆਂ ਨੰਗੀਆਂ ਕਰ ਦਿਖਾਉਣੇ, ਇੰਨੇ ਅਸ਼ਲੀਲ ਨਾ ਪਾਓ ਜਾਂ ਪਿੱਛਾ ਜਿਹਾ ਦਿਖਾਈ ਜਾਣਾ। ਅਸ਼ਲੀਲ ਵਲੌਗਿੰਗ ਨਾ ਕਰੋ ਨਾ, ਕਿਉਂਕਿ ਨਹੀਂ ਤਾਂ ਵਿਊ ਲੈਣੇ ਸਾਨੂੰ ਕੀ ਔਖੇ ਆ। ਇਹ ਜਨਾਨੀ ਦਿਖਾਈ ਬਿਨਾ 2-4 ਗਾਲਾਂ ਬਲੌਗ 'ਚ ਕੱਢ ਦਈਏ ਨਾ, ਸਾਡੀ ਵੀਡੀਓ ਉਦਾਂ ਹੀ ਬੜੀ ਚੱਲਣੀ ਆ। ਅਸੀਂ ਗਾਲ ਨਹੀਂ ਕੱਢਦੇ ਕਿਉਂਕਿ ਫੈਮਲੀਆਂ ਦੇਖਦੀਆਂ। ਭਾਜੀ ਮੈਂ ਕਿਹਾ ਆਪਣੇ ਤੇ ਬਣਾਉਣਾ ਜੇ ਕਿਤੇ ਸੱਚੀ ਨਾ ਲਿਆਵੇ ਕੱਲ ਨੂੰ। ਕੌਣ? ਆਹੋ ਓਏ ਤੇਨਾ ਮਜ਼ਾਕ ਕਰਦੇ। ਮਜ਼ਾਕ ਕਰਦੇ, ਤੂੰ ਅੰਡਰ ਏਜ ਆ ਹਲੇ। ਕਲਾਕਾਰ ਆਉਣ ਤੋਂ ਪਹਿਲਾਂ ਨਾ ਘਟਾ ਦਿਓ। ਹੁਣੇ ਦੱਸ ਕੇ ਕਲਾਕਾਰ ਬਹੁਤ ਘੱਟ ਹੁੰਦੇ ਆ। ਐਨੀ ਮੇਰੇ ਕੋ ਉਹ ਮਜ਼ਾਕ ਕਰਦੇ ਰਮਨ ਰਾਜ। ਮੈਂ ਸਮਝ ਗਿਆ। ਹਾਂ ਫੇਰ ਨਾ ਕਹੀਂ। ਅੱਛਾ ਗੱਲ ਇਹ ਮੁੱਕ, ਜਾ ਕੇ ਕੁੜੀਆਂ ਨੂੰ ਕਹਿੰਦੇ ਸੀ ਸਾਡੇ ਚਾਚਾ। ਕੁੜੀਆਂ ਨੂੰ ਕਿਦਾਂ? ਮੈਂ ਕਿਹਾ ਜਾ ਕੇ ਕਹੋ ਸਾਡੇ ਚਾਚਾ ਕਹਿੰਦੇ ਕਪਲ ਵਲੌਗ ਬਣਾਉਣੀ ਕਰ ਨਾਲ। ਕੁੜੀਆਂ ਨੂੰ ਤੇਰੀ ਤਾਂ ਬਰੇ ਹੈਗੀ, ਪਰ ਕਪਲ ਵਲੌਗਿੰਗ ਨਹੀਂ ਕਰਨੀ ਯਾਰ। ਉਹ ਬੱਲੇ। ਇੰਨਾ ਬੁੱਧੂ ਕੰਮ ਨਹੀਂ ਕਰਨਾ। ਉਹ ਦੇਖੋ ਚੌਟਕੀ ਦਾ ਕੰਮ ਹੈ ਨਾ, ਜਿੱਦਾਂ ਦੀ ਮੇਰੀ ਭਾਸ਼ਾ, ਮੈਂ ਲੈਂਗੁਏਜ ਬਹੁਤ ਸੁਧਾਰੀ ਹੋਈ ਆ ਬਲੌਗਾਂ ਕਰਕੇ। ਨਹੀਂ ਜਿੱਦਾਂ ਦੀ ਮੇਰੀ ਭਾਸ਼ਾ ਸੀਗੀ, ਜਾਂ ਜਿੱਦਾਂ ਕਈ ਵਾਰ ਮੈਨੂੰ ਗੁੱਸਾ ਆ ਜਾਂਦਾ, ਜੇ ਉਦਾਂ ਮੈਂ ਬਲੌਗ ਚਲਾਉਣੇ ਹੋਣ ਨਾ, ਜੇ ਮੈਂ ਰੋਸਟ ਕਰਨ ਤੇ ਉਤਰਿਆ ਵਾਂ, ਠੀਕ ਆ, ਜੇ ਮੈਂ ਰੋਸਟ ਵਾਲਾ ਚੈਨਲ ਵੀ ਖੋਲ ਲਵਾਂ, ਉਹਦਾ ਚੱਲ ਵਧੀਆ ਕੰਮ ਹੀ ਆ। ਇੱਕ ਖੋਲਦੇ ਆ ਯਾਰ, ਫਿਰ ਤੁਹਾਨੂੰ ਦਿਖਾਵਾਂਗੇ। ਉੱਥੇ ਵੀ ਮੇਰਾ ਚੈਨਲ ਦੇਖਣ ਮਾਮਾ ਭੈਣਾ ਨਾ ਹੋਣ, ਫਿਰ ਰੋਸਟ ਮੈਂ ਚੱਜ ਦੇ ਤਰੀਕੇ ਨਾਲ ਕਰੂੰਗਾ। ਠੀਕ ਆ ਜੀ, ਸਹੀ ਹੈ ਨਾ? ਬਿਲਕੁਲ ਸਹੀ ਭਾਜੀ, ਉੱਪਰ ਵਾਲੇ ਲੈਵਲ ਤੇ ਜਾਣਾ ਫਿਰ। ਹਾਂ ਫਿਰ ਨਹੀਂ ਮੈਂ ਫਿਰ ਜਦ ਅੰਡਰ 18 ਪਲੱਸ। ਹਾਂ ਅੰਡਰ 18 ਪਲੱਸ ਕੀ ਆਪਾਂ ਲਿਖ ਦੇਣਾ ਕਹਿੰਦਾ ਅੰਡਰ 18 ਪਲੱਸ। ਕੱਲਾ 18 ਪਲੱਸ ਲਿਖ ਦਾਂਗੇ ਯਾਰ, ਜਾਂ ਤਾਂ ਯਾਰ ਭਾਜੀ ਰੀਡਿੰਗ 2.5 ਦੇ ਮੇਰੇ ਆਇਆ, ਬੁੰਦਲਾ ਭਾਈ ਫਿਰਦਾ ਆ। ਉਹ 18 ਪਲੱਸ ਕਹਿਣਾ ਹੀ ਭਾਜੀ। ਅੰਡਰ 18 ਪਲੱਸ, ਵੈਰੀ ਗੁੱਡ। ਦੋਵੇਂ ਪਾਸੇ। ਲਓ ਬਈ ਹੁਣ ਆ ਗਏ ਆਪਾਂ ਮਠਾਰੂ ਇੰਜੀਨੀਅਰਿੰਗ ਵਰਕਸ। ਇੱਥੋਂ ਆਪਾਂ ਪਾਉਣੇ ਆ ਸਪੇਸਰ। ਵੀਰਾ ਕਹਿੰਦਾ 1-2 ਦਿਨ ਲੱਗ ਜਾਣੇ ਆ ਸਪੇਸਰ ਬਣਾਉਣ ਨੂੰ। ਮੇਰੇ ਨਾਲ ਇਦਾਂ ਹੀ ਹੁੰਦੀ ਆ, ਜਿਹੜਾ ਮੈਂ ਕੰਮ ਕਰਾਉਣ ਜਾਂਦਾ ਨਾ ਥੋੜਾ ਲੇਟ ਹੀ ਹੁੰਦਾ। ਨਾ ਲੋਏ ਪਵਾ ਹੋਏ, ਨਾ ਟਾਇਰ ਘਮਾਉਣੇ ਆ। ਇਹ ਤਾਂ ਹੁਣ ਨਾਲ ਲੱਗਣ ਨੂੰ ਫਿਰਦਾ। ਇਹ ਨਾ ਕਬੇਲ ਆ, ਜੇ 2 ਇੰਚ ਬਾਹਰ ਆ ਗਿਆ ਉਹ ਪਲਾਸਟਿਕ ਦੀ ਸਾਰੀ ਲਾਉਣੀ ਪੈਣੀ, ਵੱਢਣੀ ਪੈਣੀ। ਤੇ ਮੈਂ ਗੱਡੀ ਨੂੰ ਨੁਕਸਾਨ ਕੋਈ ਕਰਨਾ ਨਹੀਂਗਾ। ਟਾਇਰ ਏਡੇ ਹੀ ਬਹੁਤ ਹੈ, ਫਿਰ ਠੀਕ ਹੈ ਭਰਾ। ਤੇ ਬਾਕੀ ਯਾਰ ਗੱਲ ਬਣੀ ਨਹੀਂ।
ਅਲੋਇਆਂ ਦੀ ਆਪਣੇ ਦੀ ਜੇ ਮਾੜੇ ਬਾਹਰ ਆ ਜਾਂਦੇ ਨਾ ਓਏ ਹੋਏ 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 ਅਸੀਂ ਨਾ ਆਏ ਸੀਗੇ ਸਪੇਸਰ ਪਾਉਣ ਗੱਡੀ ਨੂੰ ਅਸੀਂ ਸੋਚਿਆ ਗੱਡੀ ਦੇ ਟਾਇਰ ਬਾਹਰ ਕਢਾ ਦਈਏ ਤੇ 2 ਦਿਨ ਚਲਾ ਕੇ ਦੇ ਦੇ ਉਹਦੇ ਨਾਲ ਇਹ ਹੋ ਗਿਆ ਪਹਿਲੋਂ ਅਸੀਂ ਗਏ ਸੀਗੇ ਮਟਾਰੂ ਕੋਈ ਆ ਉਹਨਾਂ ਨੇ ਸਹੀ ਤਰ੍ਹਾਂ ਗਾਈਡ ਨਹੀਂ ਕੀਤਾ ਕਿ ਕੀ ਪ੍ਰੋਬਲਮ ਆ ਸਕਦੀ ਕੀ ਨਹੀਂ ਹੈ ਨਾ ਤੇ ਪਰ ਇੱਥੇ ਭਾਜੀ ਉਹਨਾਂ ਕੋ ਆਏ ਆ ਤੇ ਇਹਨਾਂ ਨੇ ਗਾਈਡ ਕੀਤਾ ਕਿ ਬਹੁਤ ਪ੍ਰੋਬਲਮਸ ਆਉਂਦੀਆਂ ਉਹ ਦੂਜਾ ਸਪੇਸਰ ਪਾਉਣ ਉਹ ਜੀਪਾਂ ਨੂੰ ਜਾਂ ਟਰੈਕਟਰਾਂ ਨੂੰ ਚੱਲ ਸਕਦੇ ਆ ਗੱਡੀਆਂ ਨੂੰ ਪਾਏ ਤੇ ਬਬਲਿੰਗ ਕਰਦੀ ਆ ਗੱਡੀ ਸਟੀਅਰਿੰਗ ਐ ਕੰਬਣ ਲੱਗ ਪੈਂਦਾ ਹੋਰ ਬਹੁਤ ਬੈਲੈਂਸ ਆਊਟ ਹੋ ਜਾਂਦਾ ਫਿਰ ਆਪਾਂ ਕਾਹਦੇ ਗੱਡੀ ਖਰਾਬ ਕਰਨੀ ਨਾਲੇ ਗੱਡੀ ਵੱਢਣੀ ਟੁੱਕਣੀ ਆਹ ਕੰਮ ਨਹੀਂ ਕਰਨਾ ਇਹ ਕਿਹੜਾ ਪੁਰਾਣੀ ਹੈ ਨਵੀਂ ਆ ਇਸ ਕਰਕੇ ਆਹ ਕੰਮ ਤਾਂ ਆਪਾਂ ਕਰਨਾ ਹੀ ਨਹੀਂ ਚਲੋ ਕੋਈ ਨਾ ਯਾਰ ਫਿਰ ਫੀਲਿੰਗ ਨਹੀਂ ਰਹਿਣੀ ਨਾ ਆਮ ਵਾਲੀ ਵਲੌਗ ਚੱਲਦਾ ਇਹ ਆਪਣਾ ਨਹੀਂ ਭਰਾ ਅੱਜ ਪਾਰਟੀ ਦੇਣ ਲੱਗਾ ਕਿ ਖੁਸ਼ੀ ਚ ਚਲੋ ਚੱਲੀ ਅੰਦਰ ਕੰਧੇ ਟੱਪੀਏ ਚਲੋ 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 ਕਿਆ ਬਾਤ ਹੈ ਕਿਆ ਬਾਤ ਹੈ ਚਲੋ ਚੋਬਰੋ ਚਲੋ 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 ਸਾਰਿਆਂ ਦਾ ਵੱਖਰਾ ਸਟਾਈਲ ਹੋਣਾ ਚਾਹੀਦਾ ਓਏ ਹੋਏ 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 ਓਏ ਹੋਏ ਡੱਡੂ ਜੰਪ ਪਹੁੰਚ ਗਏ ਅਸੀਂ ਕਿਉਰੋ ਮਾਲ ਤੇ ਹੁਣ ਜਾਣਾ ਕਿੱਧਰ ਇਹ ਦੱਸੋ ਤੁਸੀਂ ਦੱਸੋ ਯਾਰ ਤੁਸੀਂ ਲੈ ਕੇ ਆਏ ਆ ਅਸੀਂ ਆਪਣੀ ਮਰਜ਼ੀ ਨਾਲ ਥੋੜਾ ਕਹਿ ਸਕਦੇ ਇੱਥੇ ਜਾਣਾ ਮਰਜ਼ੀ ਨਹੀਂ ਜਾਣਾ ਨਹੀਂ ਡਾਰਲਿੰਗ ਦੱਸੋ ਨਹੀਂ ਤਾਂ ਡਾਰਲਿੰਗ ਯਾਰ ਦੱਸੋ ਯਾਰ ਤੁਹਾਨੂੰ ਨਹੀਂ ਪਤਾ ਕਿਉਂ ਪਤਾ ਤੁਸੀਂ ਦੇਖਣਾ ਤੁਹਾਨੂੰ ਸਾਰਾ ਪਤਾ ਆ ਤੁਸੀਂ ਇੱਥੇ ਜਲੰਧਰ ਹੀ ਰਹਿੰਦੇ ਆ ਤੇ ਦੇਖੋ ਚੱਪਲਾਂ ਦੇਖੋ ਇੱਕ ਵਾਰ ਜੱਟ ਦੀਆਂ ਭਾਜੀ ਮੇਰੀਆਂ ਵੀ ਇਦਾਂ ਹੀ ਆ ਤੇਰੀਆਂ ਫੇਰ ਵੀ ਠੀਕ ਆ ਇਦਾਂ ਹੀ ਆਉ ਜਾਈਦਾ ਭਰਾਵਾ ਭਾਜੀ ਆ ਚਾਹ ਕਰ ਗਏ ਆ 3 ਜਣੇ ਮੇਰੇ ਭਰਾ ਚਾਹ ਕਰ ਗਏ ਮੈਂ ਉਹੀ ਤੈਨੂੰ ਅੱਗੇ ਕਹੀ ਨਾ ਮਾਲ ਹੁੰਦੇ ਇੱਥੇ ਬਹੁਤ ਚੀਜ਼ਾਂ ਮਿਲਦੀਆਂ ਹੁੰਦੀਆਂ ਉਹੀ ਗੱਲ ਹੋਈ ਤੇਰੇ ਨਾਲ ਇੱਥੇ ਆ ਕੇ ਚਾਹ ਕਰ ਗਿਆ ਨਵ ਇਹ ਵੀ ਕਰ ਗਿਆ ਲੱਗਦਾ ਚਲੋ ਇਹ ਚੱਲੇ ਬਾਰਬੀਕਿਊ ਨੇਸ਼ਨ ਚਲੋ ਪੁੱਛ ਲਈਏ ਇੱਥੋਂ ਜੋ ਓ ਬਈ ਦੀਪੂ ਜੈਕ ਜੋ ਕੀ ਕਹਿੰਦੇ ਜੈਕ ਹੀ ਆ ਨਾ ਲਓ ਬਈ ਦੀਪੂ ਨੇ ਨਵਾਂ ਲਿਆਂਦਾ ਜੈਕ ਹਾਏ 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 ਦੀਪੂ ਹੋਰ ਸੈੱਟ ਆ ਹਾਂਜੀ ਭਾਈ ਪੱਕੀ ਗੱਲ ਆ ਹਾਂਜੀ ਕੀ ਬਾਤ ਹੈ ਹੁਣ ਦਰਵਾਜ਼ਾ ਖੁੱਲ ਗਏ ਫੋਰਚੂਨਰ ਦੇ ਟਾਇਰ ਇੱਧਰ ਪਾ ਕੇ ਦੇਖਣੇ ਤੇ ਉਹਨੂੰ ਉੱਧਰ ਪਾ ਕੇ ਦੇਖਣੇ ਲਓ ਦੀਪੂ ਖੋਲੀ ਯਾਰ ਜਨਮ ਗੱਡੀ ਦਾ ਇਹ ਵਾਲੇ ਟਾਇਰ ਆਪਾਂ ਫੋਰਚੂਨਰ ਦੇ ਪਾ ਕੇ ਦੇਖਦੇ ਕਿੱਦਾਂ ਦੇ ਲੱਗਦੇ ਕਿਉਂਕਿ ਇਹਨੂੰ ਤਾਂ ਸਪੇਸਰ ਨਹੀਂ ਪਵਾ ਹੋਏ ਉਹਨੂੰ ਤਾਂ ਪਵਾ ਸਕਦੇ ਆਪਾਂ ਐਡੀ ਗੱਲ ਹੈ ਨਹੀਂ ਸਪੇਸਰ ਹੈ ਪਾਉਣੀ ਕਾਤੇ ਉਹਦੇ ਟੋਰੀ ਲੱਗੂ ਮੈਨੂੰ ਲੱਗਦਾ ਦੇਖ ਲਾ ਮੈਂ ਕਦੀ ਨਹੀਂ ਆ ਖੋਲਿਆ ਸੀ ਦੀਪੂ ਤੂੰ ਸਾਰਾ ਗੱਡੀ ਦਾ ਸਮਾਨ ਖਿਲਾਰਤਾ ਜੈਕ ਆ ਵੀ ਚੱਕ ਲਿਆ ਜੇ ਮੈਂ ਤੈਨੂੰ ਸਾਰਾ ਸਮਾਨ ਗਿਣਿਆ ਹਾਂ ਵੀਡੀਓ ਜੇ ਮਾੜੇ ਵੀ ਚੀਜ਼ ਗਾਇਬ ਹੋਈ ਨਾ ਤੈਨੂੰ ਮੈਂ ਦੱਸ ਦਵਾਂ ਠੀਕ ਆ ਜੈਕ ਆ ਉਹ ਆ ਤੇ ਵੀਡੀਓ ਅੰਦਰ ਵੀ ਮੈਂ ਦੇਖਿਆ ਕੀ ਆ ਠੀਕ ਹੈ ਨਾ ਦੱਸ ਕਿੱਦਾਂ ਖੁੱਲੂਗਾ ਇਹ ਯਾਰ ਆ ਖੋਲਣ ਨੂੰ ਨਟ ਹੈ ਨਹੀਂ ਕੁਛ ਭਾਜੀ ਉਹਨੂੰ ਕਰਿਓ ਫੋਨ ਕਿਹਨੂੰ ਮਰੀ ਨੂੰ ਉਹਨੂੰ ਕਰ ਦਿੰਦਾ ਬਾਕੀ ਦੂਜੀ ਗੱਡੀ ਵੀ ਆ ਗਈ ਆ ਡਰਾਈਵਰ ਸਾਹਿਬ ਆਉਣ ਦੋ ਮੁੜ ਗਈ ਆਉਣ ਦੋ ਮੁੜ ਗਈ ਆ ਪਹਿਲਾਂ ਹੀ ਡਰ ਜਾਂਦੇ ਆ ਜਾਓ ਬਹੁਤ ਵੇਲ ਆ ਜਾਓ ਪਹਿਲੀ ਵਾਰ ਸੀ ਵਾਓ ਖੁਸ਼ ਹੁਣ ਅੰਦਰ ਕਿੱਦਾਂ ਵੜੇਗਾ ਆ ਜਾਓ ਆਉਣ ਦੋ ਸਰਦਾਰ ਸਾਹਿਬ ਉੱਤਰ ਗਏ ਇਹਦਾ ਮਤਲਬ ਅੰਦਰ ਨਹੀਂ ਔਖਾ ਹੋ ਜਾਣਾ ਨਾ ਅੰਦਰ ਬਾਣੀ ਔਖੀ ਹੋ ਜੂ ਇੱਥੇ ਨੁਕਸਾਨ ਕਰਨਾ ਭਾਜੀ ਨਾ ਸਹੀ ਗੱਲ ਨੁਕਸਾਨ ਇਹ ਵੀ ਗੱਲ ਹੈ ਚਲੋ ਜੀ ਨਹੀਂ ਆਪਾਂ ਚਲਾਈਏ ਹੁਣ ਚੱਲ ਅੰਦਰ ਜਾ ਵਾਹ ਠੰਡ ਕੀਤੀ ਪਈ ਅੰਦਰ ਦੀਪੂ ਸ਼ਾਹ ਜੀ ਗਰਮੀ ਤਾਂ ਤੁਸੀਂ ਵੀ ਮੰਨਣ ਲੱਗ ਪਏ ਇੰਨਾ ਕੰਮ ਕਰਦੇ ਹੋਏ ਵੀ ਅੱਗੇ ਤਾਂ ਗਰਮੀ ਮੰਨਦਾ ਨਹੀਂ ਹੁੰਦਾ ਹੁਣ ਤੂੰ ਵੀ ਮੰਨਣ ਲੱਗ ਪਿਆ ਮੈਂ ਕਿਹਾ ਤੂੰ ਵੀ ਮੈਨੂੰ ਲੱਗਦਾ ਏਸੀ ਉਸੀ 'ਚ ਰਹਿਣਾ ਗਿੱਜਿਆ ਆਇਆ ਤੂੰ ਵੀ ਗਰਮੀ ਮੰਨਣ ਲੱਗ ਪਿਆ ਅੱਜ ਕੱਲ ਲਵਾਇਆ ਹੋਇਆ ਘਰੇ ਮੈਂ ਕਿਹਾ ਹਾਂਜੀ ਤਾਈਓ ਉਹ ਆਦਤ ਬਣ ਜਾਂਦੀ ਬੰਦੇ ਦੀ ਚੱਲ ਇਦਾਂ ਵਧੀਆ ਖੁੱਲ ਗਿਆ ਏਸੀ ਜਨਰੇਟਰ ਸੱਚੀ ਲਵਾਇਆ ਜਨਰੇਟਰ ਵੀ ਲਵਾਇਆ ਭਾਜੀ ਚੱਲ ਵਧੀਆ ਯਾਰ ਕੰਮ ਤਾਂ ਬੰਦੇ ਨੂੰ ਚਲਾਉਣਾ ਹੀ ਚਾਹੀਦਾ ਪਰ ਏਸੀ ਨਾ ਉਹੀ ਹੋ ਜਾਂਦਾ ਨਾ ਏਸੀ ਵਾਲਾ ਹਾਲ ਹਾਂ ਉਹੀ ਗੱਲ ਹੋ ਗਿਆ ਨਾ ਗਰਮੀ ਮੰਨਣ ਲੱਗ ਪਿਆ ਤੂੰ ਵੀ ਜਿੱਦਾਂ ਮੈਂ ਗੱਡੀ ਚਲਾ ਕੇ ਬੈਠਾ ਤੇ ਗਰਮੀ ਤਾਂ ਵੀ
ਦੇਖਦੇ ਹਾਂ ਕਿੱਦਾਂ ਦੀ ਲੱਗੂਗੀ ਗੱਡੀ, ਬਾਕੀ ਪਤਾ ਨਹੀਂ, ਵਾਹਿਗੁਰੂ ਲੱਗੇ ਕਰੇ ਸੋਹਣੀ ਲੱਗੇ। ਹੈ ਕੀ ਬਾਤ, ਖੁਸ਼ੀ ਹੋਈ ਮੈਨੂੰ ਸੁਣ ਕੇ। ਦੀਪੂ ਆ ਜਿਹੜਾ ਅੰਡੈਵਰ ਚੋਂ ਕੱਢ ਕੇ ਜੈਕ ਲਾਇਆ ਸਾਲਾ ਬਿੰਗਾ ਨਾ ਕਰ, ਉਹਦੇ ਹੈ ਕਿੱਦਾਂ ਦਾ ਸੀਖ ਜੀ। ਗੱਡੀ ਏਡੀ ਆ, ਜੈਕ ਵਿੱਚੋਂ ਕਿੱਡਾ ਕਿ ਨਿਕਲਿਆ। ਆ ਕਾਲਾ ਜਿਹਾ ਦੇਖ ਲਓ, ਪੀਣ ਗਿਆ। ਕੀ ਬਾਤ ਹੈ, ਚੋਬਰ ਆ ਗਿਆ ਵੀ ਸਾਰਿਆਂ ਨੂੰ ਲੈਣੇ, ਦੂਜਿਆਂ ਨੂੰ ਵੀ ਉਹਨਾਂ ਨੂੰ ਵੀ ਮਾਰ ਲਾ ਬਾਜ। ਇੱਥੇ ਕਿੰਨੇ ਹੁਣ ਮੈਂ ਕਿਹਾ ਭਾਈ ਨੂੰ ਪੁੱਛ ਲਈਏ ਪਹਿਲਾਂ। ਮਾਰ ਲਾ ਬਾਜ। ਕਰਾਤਾ ਕਹਿੰਦਾ ਓਏ ਬਾਜ ਮਾਰ, ਮੈਂ ਕਿਹਾ ਉਹ ਭਾਜੀ ਕਈ ਪਰਸਨਲ ਬੰਦੇ ਜਾਂਦੇ ਨਾ, ਜੇ ਖਾਸ ਬੰਦੇ, ਸੌਰੀ ਪਰਸਨ ਕਰਦਾ। ਤੇਰੀ ਟੋਪੀ ਨਾ ਕਿਉਂਕਿ ਲੱਲੀ ਵਾਲੀ ਬਾਰ-ਬਾਰ ਕਹਿ ਹੋ ਜਾਂਦਾ। ਉਹਦੀ ਕਰਨੀ ਜ਼ਰੂਰੀ ਭਾਜੀ। ਨਹੀਂ ਯਾਰ, ਲਾ ਦਿੰਦਾ ਉਸੇ ਵੇਲੇ ਲਾ ਦਿੰਦਾ। ਸੋਹਣਾ ਲੱਗਦਾ ਆ ਬਹੁਤ ਕਹਿਰ ਲੱਗਦਾ। ਕੀ ਬਾਤ ਹੈ ਤੇਰੀ, ਪਰ ਜੋ ਤੇਰੀ ਲੰਬ ਨਿਕਲੀ ਚੱਲ ਛੱਡੀ। ਆ ਜਾ ਵੀਰੇ, ਆ ਜਾ। ਹਨੂਮਾਨ ਸੰਧੂ ਵਿੱਚ ਆ ਖੱਤ ਕਟਾ ਕੇ। ਆ ਯਾਰ ਨਵਾਨ ਸੰਧੂ ਆ ਗਿਆ, ਗਾਣਾ ਗਾਦੇ ਵੀਰੇ। ਨਹੀਂ ਭਾਈ ਕੋਈ ਨਹੀਂ ਆਉਂਦਾ। ਮਾੜਾ ਚੋਬਰ 3 ਹੋਰ ਤੁਰੇ ਆਉਂਦੇ ਆ, ਕਹਿੰਦੇ ਰੌਣਕਾਂ ਲੱਗੀਆਂ ਪਈਆਂ ਮੇਰੇ ਵੀਰੇ, ਰੌਣਕਾਂ। ਚੋਬਰੋ ਗੱਡੀ ਦੇਖ ਲਓ, ਦੱਸੋ ਫੇ ਕੀ ਕੀਤਾ ਜਾਵੇ, ਹੱਲ ਨਹੀਂ ਕੋਈ ਲੱਭਦਾ ਇਹਦਾ। ਇਹ ਤਾਂ ਆਪਣੇ ਖਰਾਬ ਹੋਏ ਆ। ਇਹ ਕਹਿੰਦਾ ਦੀਪੂ ਕਹਿੰਦਾ ਕਾਲੇ ਹੀ ਕਰ ਦੋ, ਕਾਲੇ ਜ਼ਿਆਦਾ ਸੋਹਣੇ ਲੱਗਣੇ। ਇੱਕ ਟਾਇਰ ਚੱਕਿਆ ਆ, ਤੇ ਆ ਸਾਡਾ ਮੁੰਡਾ ਆ, ਇਹ ਸਾਈਡ ਤੇ ਖੜ ਗਿਆ, ਸਾਹ ਲੈਣ ਨੂੰ ਥੱਕ ਗਿਆ ਹੈ। ਸਾਲਿਆ ਜੇ ਇੱਕ ਟਾਇਰ ਕਰਕੇ ਸਾਹ ਲੈਣ ਲੱਗੇ ਵੇ ਤਾਂ ਔਖਾ ਹੋ ਜਾਣਾ। ਗਰਮੀ ਮੇਰੇ ਵੀਰ ਨੂੰ ਵਾਹਵਾ ਆਈ ਹੋਈ ਹੈ, ਏਸੀ 'ਚ ਰਹਿਣ ਵਾਲੇ ਵੀ ਕਿੱਦਾਂ ਕੰਮ ਕਰ ਲੂਗੇ। ਹਾਂ ਹੈਲੋ ਲਿਆਂਦੀ ਆ, ਦੇਖ ਤਾਂ ਖੋਲ ਕੇ ਦੇਖ ਨੂੰ। ਚਾਚੂ ਇੱਕ ਕਹਿੰਦਾ ਮਿਲਣਾ ਜੂਨੂ ਨੂੰ, ਬਹੁਤ ਚਿਰ ਦਾ ਕਹੀ ਜਾਂਦਾ ਆ। ਫਿਰ ਮੈਂ ਤੁਹਾਨੂੰ ਤਾਂ ਲਿਆਇਆ, ਮੈਂ ਕਿਹਾ ਚਾਚੂ ਨੂੰ ਮਿਲ ਲਓ। ਚਾਚੂ ਆ ਜਾ ਯਾਰ, ਚਾਚੂ ਨੂੰ ਹੈਲੋ ਕਰ ਦੋ, ਹੈਲੋ ਕਰੋ ਚਾਚੂ ਨੂੰ ਪਹਿਲਾਂ, ਸਤਿ ਸ਼੍ਰੀ ਅਕਾਲ ਕਰ ਦੋ। ਕੀ ਹਾਲ ਆ? ਸਤਿ ਸ਼੍ਰੀ ਅਕਾਲ ਪੰਜਾਬੀਓ। ਸਤਿ ਸ੍ਰੀ ਅਕਾਲ ਪੰਜਾਬੀਓ। ਠੀਕ ਹੋ? ਚਾਚੂ ਤੂੰ ਤਾਂ ਆਪ ਯਾਰ ਬੱਚਾ, ਤੂੰ ਪਿਆਰ ਦੇਣ ਦੇ। ਗੱਲ ਸੁਣ ਤੂੰ ਉਹ ਨਹੀਂ ਗੱਲ ਸੁਣ ਬਸ, ਮੇਰੀ ਗੱਲ ਸੁਣੋ। ਨਹੀਂ ਵੀਡੀਓ ਬਣਾ ਨਹੀਂ, ਵੀਡੀਓ ਤੋਂ ਬੰਦ ਦੇਖ। ਆ ਦੇ ਚਾਚੂ ਨੂੰ ਮਿਲੋ 2 ਮਿੰਟ ਲਈ, ਪਿਆਰ ਲੈ ਕੇ ਆ ਜਾਓ। ਆ ਤਾਂ ਕੋਈ ਗੱਲ ਨਾ ਹੋਈ ਨਾ, ਧੱਕੇ ਨਾਲ ਚਾਚੂ ਨੇ ਪਿਆਰ ਦੇ ਹੀ ਦਿੱਤਾ। ਮੇਰਾ ਪੁੱਤ ਕੀ ਬਾਤ ਹੈ, ਇਹ ਆਪਣੀ ਲੋਕੇ ਦੀ ਘੈਂਟ ਬਣ ਜਾਣੀ ਆ, ਤੇ ਉਹਦੀ ਆਪਣੀ ਬਣ ਗਈ ਆ। ਉੱਚੀ ਨੀਵੀਂ ਦੇਖੋ ਕਿੱਦਾਂ ਖੜੀ ਹੈ। ਯਾਰ ਭਾਈ ਇਹ ਤੇ ਗੱਲ ਉਹ ਘੈਂਟ ਬਣੀ ਯਾਰ। ਘੈਂਟ ਬਣੂਗੀ ਆ। ਮੈਨੂੰ ਟਾਇਰ ਸੱਚੀ ਅਲੋਏ ਇਹ ਵਧੀਆ ਲੱਗਦਾ, ਅਲੋਏ ਜੋ ਮੈਂ ਅੱਜ ਹੀ ਧਵਾ ਕੇ ਤੇ ਉਹ ਕਰਾ ਕੇ ਲਿਆ। ਹਾਂ ਹੁਣੇ ਚਮਕਾਉਣੇ ਆ। ਕੀ ਬਾਤ। ਹਾਂ ਕੀ ਹੈ ਨਾ, ਮੈਂ ਕੱਲ ਤੋਂ ਹੁਣ ਮੈਂ ਲੈ ਕੇ ਜਾਣੀ ਕਰਨੀ ਇੰਸਟੀਚਿਊਟ। ਉਹ ਲੋਏ ਏਡੇ ਪਰ ਉੱਤੇ ਕੱਲ ਕੱਤ ਗਿਆ ਕੱਲ ਵੀ ਤੇ ਹੱਤੇ ਗਿਆ। ਫਿਰ ਦੁਬਾਰਾ ਕਹਿਣ ਦੀ ਕੀ ਲੋੜ। ਇਹ ਤਾਂ ਇਦਾਂ ਕਰਦਾ, ਇਹ ਤਾਂ ਭਾਜੀ ਦੇ ਨਾ ਕਰਦਾ ਹੁੰਦਾ। ਕਦੀ ਸਾਡਾ ਸਕੋਰਪੀਓ, ਕਦੀ ਐਂਡੈਵਰ, ਤੇ ਕਦੀ ਕੋਈ। ਓਏ ਹੋਏ ਹੋਏ, ਵਾਕਈ ਯਾਰ ਆ ਇਸ਼ਕ ਹੋ ਗਿਆ ਜਿਹੜਾ ਇਹ ਕਹਿੰਦਾ ਨਹੀਂ ਹੁੰਦਾ ਨਾਮ, ਇਸ਼ਕ। ਓਏ ਹੋਏ ਹੋਏ ਹੋਏ, ਕੀ ਬਾਤ ਹੈ। ਇੱਧਰ ਉੱਧਰ ਇਸ਼ਕ ਹੋ ਗਿਆ ਯਾਰ ਮੇਰੀ। ਇੱਥੋਂ ਦੇਖੋ, ਇੱਥੋਂ ਲੁੱਕ ਦੇਖੋ। ਘੈਂਟ ਲੱਗਣੀ ਆ ਪਰ ਹਾਂ ਮੈਂ ਤਾਂ ਸੋਚਿਆ ਫੋਰਚੂਨਰ ਖੜੀ ਚਲਾਵਾਂਗੇ ਤਾਂ ਐਂਡੈਵਰ ਖੜੀ ਕਰ ਦਾਂਗੇ, ਤਾਂ ਇਹ ਦੋਨੀ ਗੇਮਾਂ ਹੋ ਗਈਆਂ। ਹੁਣ ਟੋਚਣ ਪਾ ਕੇ ਦੇਖਾਂਗੇ, ਕਿਉਂਕਿ ਇੱਧਰ 22 ਇੰਚ ਹੋ ਗਿਆ ਤੇ ਉਧਰ ਉਹ ਨਹੀਂ ਕੋਈ ਫਰਕ ਪੈਣਾ, ਉਹ ਨਹੀਂ ਪੈਂਦਾ ਟੈਨਸ਼ਨ। ਓਏ ਹੋਏ ਹੋਏ ਹੋਏ, ਹੁਣ ਮੈਂ ਗੱਡੀ 'ਚ ਆਇਆ, ਇੰਨੀ ਕੁ ਗਰਮੀ ਆ ਨਾ, ਛੱਡ ਗੱਲਾਂ ਦਾ। ਤੇ ਬਾਕੀ ਨਿਆਣੇ ਚਾਅ ਕਰਦੇ ਬਹੁਤ ਰੀਲਾਂ ਦਾ, ਰੀਲਾਂ ਬਣਨ ਲੱਗੀਆਂ ਆ, ਸਾਰੇ ਇਕੱਠੇ ਹੋਏ ਆ ਜਵਾਕ। ਹਾਂ ਕਾਰ ਪਹਿਲੀ ਬਹੁਤ ਕਹਿੰਦਾ ਹੁੰਦਾ ਵੀ ਕਿਸੇ ਕੋਲ ਸਟਾਰਟ ਨਹੀਂ ਹੁੰਦਾ, ਹਾਂ। ਅੱਜ ਕਰਕੇ ਕਹਿੰਦਾ ਖੁਸ਼। ਪਹਿਲੋਂ ਕਾਰ ਹਟੇ ਨਾ ਇੱਕ ਵਾਰ ਤਾਂ ਟੌਰ ਮਾਰਦਾ। ਹਾਏ ਇੱਕ ਵਾਰ ਹੋ ਗਿਆ, ਚਾਅ ਚੜ ਗਿਆ, ਦੂਜੀ ਵਾਰ ਨਹੀਂ ਹੋਇਆ। ਹੁਣ ਫੇਕ ਇਹ ਕਰਾਉਣੀ ਨੇ। ਚੱਲ ਤੂੰ ਪ੍ਰੈਸ਼ਰ ਹੀ ਬੜੀ ਤੇਜ਼ ਕੱਢਦਾ, ਪਿਆਰ ਨਾ ਕੱਢ ਦੇ। ਬੇਇੱਜ਼ਤੀ ਫੇਰ ਦੂਜੀ ਵਾਰ ਹੋ ਗਈ ਹੈ। ਓ ਜਾ ਹੁਣ ਮੇਰੀ ਵਾਰੀ। ਚੋਕ ਲਾ ਕੇ ਕੇਸ ਵੇਚ ਦੇ ਬਾਅਦ ਚੋਕ ਲੱਗਣੀ ਇਹਨੂੰ ਅੱਜ। ਓਏ ਓਏ ਓਏ, ਉਹ ਆਪ ਹੀ ਤੂੰ ਕਿਹਾ ਹੀ ਵੀਡੀਓ ਬਣਾਉਣ ਨੂੰ, ਮੈਂ ਨਹੀਂ ਬਣਾਉਣਾ। ਤੋ ਮੂੰਹ ਦੇਖ ਕੱਚਾ, ਆ ਹੁੰਦਾ ਕੱਚਾ ਮੂੰਹ ਦਿਖਾਉਣਾ ਤੁਹਾਨੂੰ। ਰੁਕਿਓ ਉਹ ਸਰਦਾਰ ਸਾਹਿਬ ਨੇ ਪਹਿਲੀ ਕਿੱਕ ਕਰਤਾ, ਉਹਦਾ ਮੂੰਹ ਦੇਖਿਓ, ਉਹਦਾ ਮੂੰਹ ਹਾਏ ਮੇਰੀ ਵੀਡੀਓ ਬਣਾਉਣ ਦੀ ਕੀ ਸਟਾਰਟ ਹੁੰਦਾ, ਸਾਹਮਣੇ ਘਾਟਾ ਕੱਚਾ ਹੋ ਗਿਆ। ਆ ਦੇਖੋ ਖੁਸ਼, ਵੀਡੀਓ ਤਾਂ ਬਣਾ ਦੇ। ਮੈਂ ਚਲਾਣਾ ਯਾਰ ਇਹਨਾਂ ਰੋਜ਼। ਕੀ ਬਾਤ ਹੈ। ਦੱਸਾਂ ਤੂੰ ਵੀਡੀਓ ਤਾਂ ਬਣਾ ਦੇ। ਰੀਲਾਂ ਬਣਨ ਲੱਗੀਆਂ ਜੀ, ਰੀਲਾਂ। ਕੀ ਥੋੜੀ ਝਲਕ ਦੇਖ ਲਓ ਬਾਬਿਓ, ਫੋਰਚੂਨਰ ਤੇ ਬਾਕੀ
ਡਰਾਈਵਰ ਦੇਖਿਓ 2 ਮਿੰਟ ਰੁਕੋ, ਮੋਰੇ ਦਿਖਾਣਾ ਥੋੜੀ ਜੀ ਮਿਸਤਰੀ ਦਾ ਹਾਲ ਤਾਂ ਦੇਖਿਆ ਹੀ ਆ। ਡਰਾਈਵਰ ਤੁਹਾਨੂੰ ਮੋਰੇ ਦਿਖਾਣਾ, ਹਲੇ ਮਾੜਾ ਬਾਅਦ ਚ ਰੰਗ ਰੂੰਗ ਸਾਫ਼ ਕਰਕੇ ਦਿਖਾਉਂਗਾ। ਇੱਥੋਂ ਕੋ ਦੇਖਿਓ, ਵੱਡੇ ਵੱਡੇ ਤਾਂ ਪਾ ਕੇ ਬਹੁਤ ਵਾਰ ਦੇਖ ਲਿਆ, ਛੋਟੇ ਪਾ ਕੇ ਦੇਖਿਆ ਅੱਜ 20 ਇੰਚ ਰੈਮ ਅਲੋਏ ਹੀ ਆ ਵੀਰੇ। ਖਰਚਾ ਤਾਂ ਉਨਾ ਗਿਆ, ਹੁਣ ਪਤਾ ਨਹੀਂ ਕੀ ਆ ਇਹ ਸਟੀਲ ਵੀਲ ਜਿਹਾ ਆ, ਇਹ ਪਵਾਏ ਸੀ ਸਪੈਸ਼ਲ। ਉਹ ਇਹ ਚੱਲਦੇ ਹੁੰਦੇ ਉਦੋਂ। ਹੁਣ ਜਦੋਂ ਗੱਡੀ ਦੇ ਧੋ ਕੇ ਟਾਇਰ ਟੂਰ ਬਦਲੇ, ਦੇਖੀ ਕਿਆ ਗੱਲਬਾਤ ਲੱਗਣੀ। ਗੱਡੀ ਬੈਕ ਹੋ ਰਹੀ ਆ, ਹਲੇ ਦੂਜੇ ਪਾਸੇ ਦੇ ਟਾਇਰ ਰਹਿੰਦੇ ਆ ਤੇ ਬਾਕੀ ਲੁੱਕ ਤੁਹਾਨੂੰ ਪਤਾ ਨਹੀਂ ਕੈਮਰੇ 'ਚ ਕਿੱਦਾਂ ਦੀ ਲੱਗਦੀ ਹੋਵੇ, ਪਰ ਸਿਰਾ ਹੀ ਲੱਗਾ ਪਿਆ ਆ। ਨੀਵੀਂ ਜੀ ਹੋ ਗਈ ਗੱਡੀ ਤੇ ਬਾਕੀ ਟਾਇਰ ਦੇਖੋ ਬਾਹਰ ਨੂੰ ਕਿੰਨੇ ਲੋਟ ਆ। ਸਾਡਾ ਤਾਂ ਪੈਂਚਰ ਵਾਲਾ ਮੁੰਡਾ ਵੀ ਦੇਖੋ ਐ ਸਟੋਰੀਆਂ ਪੈ ਰਹੀਆਂ ਕਿ 0 ਤੇ ਚੱਕਦਾ ਪੈ ਗਈਆਂ ਸਟੋਰੀਆਂ ਦੇਖੀਆਂ ਉਹਨੇ ਮੁੱਕਰ ਜਾਂ। ਭਾਈ ਲੋਕੀ ਨਾ ਮੈਨੂੰ ਬਹੁਤ ਕਹਿੰਦੇ ਕਿ ਦੀਪੂ 2 ਦੁਕਾਨਾਂ ਚਲਾਉਂਦਾ, ਪੈਸੇ ਉਹ ਕਮਾਉਂਦਾ। ਮੈਂ ਪਾਇਆ ਸਟੇਟਸ, ਮੈਂ ਕਿਹਾ ਐਵੇਂ ਸੜਿਆ ਨਾ ਕਰੋ, ਦੇਖੋ ਆਹ ਹਾਲ ਹੁੰਦਾ ਦੀਪੂ ਦਾ। ਮੱਚੋ ਦਾ ਰੀਸ ਕਰੋ, ਮੱਚੋ ਦਾ ਰੀਸ ਕਰੋ। ਇੰਨੀ ਗਰਮੀ ਦਾ ਉਹਨੂੰ ਨਹੀਂ ਆਉਂਦੀ ਜਿਹੜਾ ਤੰਦੂਰ 'ਚ ਰੋਟੀਆਂ ਲਾਉਂਦਾ। ਸਾਲਾ 0300 ਵਾਲੀਆਂ 2 ਗੱਡੀਆਂ ਦਿਖਾਈਆਂ, ਮੈਂ ਤੈਨੂੰ ਸਭ ਜਾਣਦਾ। ਮੈਂ ਨਿਆਣਾ ਨਹੀਂ ਗਾ ਸਾਲਾ ਚਲਾ ਕੇ। ਉਹ ਵੀ ਰੌਣਕ ਲੱਗੀ ਹੋਈ। ਹੋਰ ਭਰਾ ਹੈ, ਸਤਿ ਸ਼੍ਰੀ ਅਕਾਲ ਕਰ ਦੋ ਵੀਰੇ। ਤੇ ਬਾਕੀ ਗੱਡੀਆਂ ਆਏ ਹਾਏ ਹਾਏ ਆਹ ਤਾਂ ਚਾਅ ਹੀ ਕਰ ਜਾਂਦੇ ਆ ਚੀਜ਼ਾਂ ਦਾ। ਉਹ ਨਿਆਣਿਓ, ਉਹ ਬੱਚਾ ਗੈਂਗ, ਉਹਨੂੰ ਕਹਿਣਾ ਇੱਕ ਆਪਣਾ ਭਰਾ ਆ, ਇੱਕ ਉਹ ਆ ਰੀਲਾਂ ਵਾਲਾ। ਇਹ ਆ ਦੇਖ ਬਣਨ ਲੱਗੀ ਆ। ਆ ਦੇਖੀ ਦੇਖੀ ਗਾਣਾ, ਮੁੰਡਾ 2-3 ਚੀਜ਼ਾਂ ਦਾ ਸ਼ੌਕੀਨ, ਪੈਸਾ ਦਾਰੂ ਪਤਾ ਨਹੀਂ ਉਤੋਂ। ਉਹ ਬੰਦ ਕਰਤੀ ਇਹਨੇ ਵੀਡੀਓ ਬਣਾਉਣੀ। ਓਏ ਉਹਨੇ ਐਕਸ਼ਨ ਮਾਰਿਆ ਹਲੇ। ਜਾ ਓਏ ਆ ਰੀਲ ਬਣਾਉਂਦਾ, ਬਣਾਉਣ ਕੌਣ ਲੱਗਾ? ਗੁਰਜੀਤ ਸਿੰਘ। ਓਏ ਹੋਏ ਓਏ ਹੋਏ ਅੱਗੇ ਨੂੰ ਗਏ। ਓਏ ਹੋਏ ਓਏ ਹੋਏ ਓਏ ਹੋਏ ਹਾਂ ਸਟਾਈਲ ਦੇਖੋ ਸਟਾਈਲ। ਹਾਏ ਹਾਏ ਸਾਲਾ ਇਹ ਉਹ ਆ ਜਿਹੜਾ ਫੋਰਚੂਨਰ ਜੀ ਪੌੜੀ ਲਾ ਕੇ ਚੜਦਾ ਹੈ ਭਾਈ। ਆਪ ਦੇ ਹੱਥ ਦੇ 2 ਮਿੰਟ ਪੇ ਦੁਬਾਰਾ ਦਿਖਾਈ ਦੰਦ ਕੱਢੇ ਦੋਵਾਂ ਨੇ। ਆ ਦੇਖ, ਆ ਵੀ ਦੇਖ ਇਹ ਤੂੰ ਵੀ ਨਿੱਕੇ ਆ ਕਿਦੋਂ ਸੰਗਿਆ? ਓਏ ਕਾਹਤੇ ਸੰਗੀ ਜਾਂਦਾ ਯਾਰ? ਆਪਾਂ ਯਾਰ ਮੈਨੂੰ ਚੇਤਾ ਹੁਣ ਆਇਆ, ਮੈਂ ਪਿੰਡੋਂ ਹੀ ਖਲਾ ਲਈ ਗੱਡੀ ਦਾ। ਆ ਹੁੰਦਾ ਆ ਨਾ ਟਾਇਰਾਂ ਦਾ ਹਵਾ ਜਿਹੜਾ ਦੱਸਦਾ ਆ। ਤੇ ਮੈਂ ਦੀਪੂ ਨੂੰ ਪੁੱਛਿਆ, ਮੈਂ ਕਿਹਾ ਦੀਪੂ ਚੱਲਦਾ ਰਹੂਗਾ? ਉਹ ਕਹਿੰਦਾ ਭਾਜੀ ਹੁਣ ਉਹ ਸ਼ਹਿਰੋਂ ਸੈੱਟ ਕਰਾ ਲਈ। ਭਲਾ ਜੇ ਸ਼ਹਿਰੋਂ ਹੀ ਸੈੱਟ ਕਰਾਉਣੇ ਸਾਲਿਆ, ਮੈਂ ਟਾਇਰ ਹੀ ਸ਼ਹਿਰੋਂ ਬਦਲਾ ਲੈਣਾ ਸੀ ਕਿ ਨਹੀਂ ਗੁਰਜੀਤ? ਸਹੀ ਗੱਲ। ਚਲੋ ਟਾਇਰ ਸ਼ਹਿਰੋਂ ਸੈੱਟ ਕਰਾ ਲੈ, ਕੋਈ ਏਡੀ ਗੱਲ ਨਹੀਂ ਗੀ। ਆਏ ਸੀ ਆਪਣੇ, ਪਤਾ ਨਹੀਂ ਕਿੱਥੋਂ ਆਏ, ਮੈਂ ਗੱਡੀ 'ਚ ਬਿਠਾ ਲਿਆ। ਐਵੇਂ ਭਰਾਵਾ ਅੱਜ ਕੱਲ ਜ਼ਮਾਨਾ ਇਦਾਂ ਦਾ ਹੀ ਆ। ਮੈਂ ਫਿਰ ਇਦਾਂ ਹੀ ਪਿਆਰ ਨਾਲ ਬਿਠਾਉਣਾ, ਹੋਰ ਨਾ ਕਿਤੇ ਸਾਲੇ ਮੇਰੇ ਚਾਕੂ ਮਾਰ ਕੇ ਦੌੜ ਜਾਓ। ਪਿਆਰੀ ਆ ਭਾਈ, ਤੇ ਪਿਆਰ ਨੇ ਮਾਰ ਮੁਰ ਜਾਣਾ ਹੁੰਦਾ। ਕੋਈ ਮੀਂਹ ਨੇ ਤਾਂ ਕਰਾਈ ਹੋਈ ਆ ਧੰਨ ਧੰਨ, ਪਰ ਦੀਪੂ ਨੂੰ ਦੇਖ ਲਓ, ਦੀਪੂ ਦੀ ਗਰਮੀ ਕਰਕੇ ਮੀਂਹ ਪੈ ਗਿਆ। ਇੰਨੀ ਗਰਮੀ ਮੰਨਦਾ ਸੀ ਪਹਿਲਾਂ, ਕਹਿੰਦਾ ਸੀ ਨਾ ਗਰਮੀ ਬਹੁਤ ਲੱਗਣ ਡਈ ਸੀ, ਪਰ ਮੀਂਹ ਹੁਣ ਇੰਨਾ ਆ ਗਿਆ। ਪਰ ਹੁਣ ਦੀਪੂ ਨੇ ਕੰਮ ਦੇ ਫੱਟੇ ਚੱਕੇ ਹੋਏ ਆ, ਪਰ ਅਸੀਂ ਬੈਠੇ ਆ। ਹੁਣ ਕੀ ਕਰੀਏ, ਨਹੀਂ ਚੱਲੀ ਜਾਂਦੀ ਨਾ ਗਰਮੀ ਨਾ ਮੀਂਹ ਦਾ ਪਾਣੀ। ਇੱਕ ਉਧਰ ਦੋ ਜਣੇ ਉਧਰ ਬੈਠੇ, ਤੂੰ ਉਹ ਵਾਲੀ ਗੱਡੀ 'ਚ। ਇਹ ਵਾਟਰ ਪ੍ਰੂਫ ਹੈ, ਮੀਂਹ 'ਚ ਚੱਲਣ ਨਹੀਂ ਡਿਆ। ਅੱਛਾ ਦੀਪੂ ਤੂੰ ਤਾਂ ਮੇਰਾ ਯਾਰ ਆ, ਤੂੰ ਪੈਸੇ ਕਿੰਨੇ ਮੰਗਣ ਡਿਆ ਯਾਰ? ਚੰਗੀ ਗੱਲ ਤਾਂ ਹੈ ਨਹੀਂ। ਸਾਡੇ ਕੋਲ ਆਪਾਂ ਜ਼ਿਆਦਾ ਦੇਣੇ ਸੀ ਭਾਈ। ਆਹ ਤਾਂ ਗਲਤ ਗੱਲਾਂ ਹੋ ਗਈਆਂ ਨਾ, ਮਾੜਾ ਮੋਟਾ ਤਾਂ ਪਿਆਰ ਦਿਖਾਇਆ ਕਰੋ ਯਾਰ। 1500 ਦੇ ਦਿਓ ਭਾਈ। ਚੱਲ ਘਟਾਤਾ ਬਈ ਹੁਣ ਸਾਲਾ ਦੌਰ ਬੇਟੇ ਨੂੰ 1500 ਦੇ ਦੋ ਫਿਰ। ਚੱਲ ਯਾਰ ਜਿੰਨੇ ਤੇਰੀ ਖੁਸ਼ੀ। ਲਓ ਜੀ, ਮੇਰੇ ਕੋਲ ਪੈਸੇ ਹੈ ਨਹੀਂ ਸੀਗੇ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਪੈਸੇ ਦਿਓ ਕਿ ਦੇਣੇ ਆ। ਕਹਿੰਦੇ ਉਦਾਂ ਤਾਂ ਕਹਿੰਦਾ ਤੂੰ ਕਮਾਉਣਾ ਆ, 1000 ਰੁਪਈਆ ਤੇਰੀ ਜੇਬ 'ਚ ਨਹੀਂ ਹੁੰਦਾ। ਓਏ ਹੋਏ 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 ਗੱਡੀ, ਕਿਆ ਬਾਤ ਹੈ ਕਿਆ ਬਾਤ ਹੈ। ਤੇ ਬਾਕੀ ਆ ਵੀ ਆ ਗਈ ਆ, ਦਿਖਾਉਣੇ ਆ ਲੁੱਕਾਂ। ਇੱਕ ਵਾਰ ਇਹਦੀ ਲੁੱਕ ਦੇਖੋ। ਓਏ ਹੋਏ ਹੋਏ ਬਸ ਆਪਾਂ ਚਾਹ ਲਾ ਲਿਆ, ਲੁਧਿਆਣੇ ਨਹੀਂ ਜਾ ਹੋਇਆ ਤੇ ਆਉਣ ਦੇ ਬਹੁਤ ਫਰਕ ਹੈ। ਰੋਕ ਲਾ ਇੱਕ ਵਾਰ ਚੈੱਕ ਕਰੋ ਡਰਾਈਵਰ ਦੇ ਲੱਗਦੇ ਕਿਹੋ ਜਿਹੇ ਆ। ਓਏ ਹੋਏ ਹੋਏ
ਸੌਰੀ ਕੀ ਫੋਰਚੂਨਰ ਹੈ ਇਹ। ਕਿਆ ਲੁੱਕ ਆਈ ਹੈ ਬਾਬੇ। ਉਹਦੇ ਬਾਹਰ ਨੂੰ ਵਾਲੇ ਆ। ਕਿਆ ਬਾਤ ਬਣੀ ਆ ਦੋਨਾਂ ਦੀ ਆਪੋ ਵਿੱਚ। ਯਾਰ ਪਤਾ ਨਹੀਂ ਕਾਹਦੇ ਕੈਮਰੇ 'ਚ ਨਿੱਕੇ ਨਿੱਕੇ ਲੱਗਣ ਲੱਗ ਪੈਂਦੇ। ਚਲੋ ਕੋਈ ਨਾ, ਪਰ ਐਂਡੈਵਰ ਦੀ ਜਿਹੜੀ ਗੱਲਬਾਤ ਬਣੀ ਨਾ ਉਹ ਐਂਡ ਹੀ ਆ। ਦੋਨਾਂ ਦੀ ਬਹੁਤ ਬਣੀ ਆ। ਕਿਆ ਬਾਤ ਹੈ ਬਾਬੇ, ਕਿਆ ਬਾਤ ਹੈ। ਪਿੱਛੇ ਜਾਣਾ ਹੀ, ਪਿੱਛੇ ਗੱਡੀ ਖੜੀ। ਹੁਣ ਮੈਂ ਭਰਾਵਾਂ ਆਪਣੇ ਨੂੰ ਦਿਖਾਉਣਾ ਆ, ਮਾੜਾ ਗੱਡੀਆਂ ਬਾਹਰ ਲੈ ਜਾਵਾਂ ਫਿਰ ਦਿਖਾਉਣਾ ਆ ਕਿੱਦਾਂ ਦੀਆਂ ਲੱਗਦੀਆਂ ਨਾ। ਚੱਜ ਨਾਲ ਸ਼ਾਇਦ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਦੇਖੀਆਂ ਹੋਣੀਆਂ, ਕਿਉਂਕਿ ਲੁੱਕ ਬਹੁਤ ਘੈਂਟ ਆ ਰਹੀ ਆ। ਤੇ ਪਤਾ ਕੀ ਆ ਬਾਬੇ, ਰੁਕੋ ਮੈਂ ਅੱਜ ਫੇਸ ਆਪਣਾ ਬਹੁਤ ਘੱਟ ਲਿਆਂਦਾ, ਵੇਟ ਕਰਿਓ। ਪਤਾ ਕੀ ਆ, ਮੈਂ ਨਾ ਲੁਧਿਆਣੇ ਜਾਣਾ ਸੀਗਾ ਤੇ ਕੋਈ ਕੰਮ ਪੈ ਗਿਆ ਨਾ। ਵੇਟ ਕਰਿਓ, ਸਤਿਨਾਮ ਸ਼੍ਰੀ ਵਾਹਿਗੁਰੂ। ਦਾਦਾ ਤੰਦਰੁਸਤੀਆਂ ਬਖਸ਼ੇ ਚੜ੍ਹਦੀ ਕਲਾ। ਤੇ ਮੈਂ ਲੁਧਿਆਣੇ ਜਾਣਾ ਸੀ, ਕੋਈ ਕੰਮ ਪੈ ਗਿਆ। ਆਪਾਂ ਨੂੰ ਤੁਹਾਨੂੰ ਪਤਾ ਲੁਧਿਆਣੇ ਕਿੰਨੇ ਕੰਮ ਹੈ ਨਾ। ਕੋਈ ਕੰਮ ਪੈ ਗਿਆ, ਇਸ ਕਰਕੇ ਅਸੀਂ ਇੱਥੇ ਹੀ ਆਪਣੀਆਂ ਗੱਡੀਆਂ ਦੇ ਆਪਸ 'ਚ ਬਦਲ ਕੇ ਦੇਖ ਲਿਆ। ਪਰ ਜੋ ਐਂਡੈਵਰ ਦੀ ਮੈਨੂੰ ਚੀਜ਼ ਚਾਹੀਦੀ, ਮੈਂ ਕਿੰਨੇ ਦਿਨਾਂ ਦਾ ਕਹੀ ਨਾ ਟਾਇਰ ਬਾਹਰ ਨੂੰ ਕਰਨੇ, ਟਾਇਰ ਬਾਹਰ ਨੂੰ ਕਰਨੇ, ਉਹ ਇਹੀ ਟਾਇਰ ਨਾ ਆ ਗਿਆ ਯਾਰ। ਪਤਾ ਨਹੀਂ 20 ਹੈ, ਪਤਾ ਨਹੀਂ 18 ਹੈ, ਮੈਨੂੰ ਤਾਂ ਇਹ ਵੀ ਨਹੀਂ ਚੇਤਾ ਨਾ ਇਹਨੂੰ ਪਤਾ ਇੰਨਾ। ਪਰ ਲੁੱਕ ਬੜੀ ਘੈਂਟ ਆ ਰਹੀ ਹੈ। ਤੇ ਬਸ ਹੁਣ ਦੇਖਦੇ ਹਾਂ ਕੀ ਬਣਦਾ। ਤੁਹਾਨੂੰ ਫੋਟੋ ਦਿਖਾਵਾਂ, ਤੁਸੀਂ ਬਾਕੀ ਕਮੈਂਟ ਕਰਿਓ ਨਾ ਕਿੱਦਾਂ ਦੇ ਲੱਗਦੇ ਆ। ਜੇ ਨਹੀਂ ਵਧੀਆ ਲੱਗੇ ਫਿਰ ਵੱਡੀ ਗੱਲ ਥੋੜ੍ਹਾ, ਆਪਾਂ ਤਾਂ ਚੇਂਜ ਕਰਵਾਉਣੇ ਤਾਂ ਹੈਗੇ ਹੀ। ਉਹ ਤੇਰੀ ਉੱਪਰ ਨੂੰ ਤਾਂ ਸਾਰਾ ਕੁਝ ਟੁੱਟਾ ਪਿਆ। ਟੋਆ ਖਤਮ ਟਾਟਾ ਬਾਏ ਬਾਏ। ਬੜੀ ਜਗ੍ਹਾ ਲੱਭੀ ਜਿੱਥੇ ਮੈਂ ਕਿਹਾ ਨਾ ਦੋਨਾਂ ਗੱਡੀਆਂ ਨੂੰ ਦਿਖਾ ਸਕਾਂ ਚੱਜ ਨਾਲ, ਮੈਨੂੰ ਕੋਈ ਜਗ੍ਹਾ ਹੀ ਨਹੀਂ ਲੱਭੀ। ਚਲੋ ਫਿਰ ਇੱਥੇ ਗੱਡੀ ਬੰਦ ਕਰ ਲੈਂਦਾ ਹੁਣ ਮੈਂ ਦਿਖਾਉਣਾ। ਖਾਲੀ ਜਗ੍ਹਾ ਲੱਭੀ ਹੁਣ ਮਾੜੀ ਜਿਹੀ ਜਾ ਕੇ। ਲੁੱਕ ਤੁਹਾਨੂੰ ਮੂਹਰੇ ਦਿਖਾਉਣਾ ਜੇ ਦਿਸੇ। ਕਿਆ ਬਾਤ ਹੈ ਉਸਤਾਦ ਜੀ, ਸਿਰਾ ਹੀ ਲੱਗ ਗਿਆ। ਪਿੱਛੇ ਘੈਂਟ ਲੱਗਦੀ ਸੀ ਨਾ ਹਨਾ, ਬਾਹਲਾ ਜ਼ਿਆਦਾ ਕੰਮ ਵਧੀਆ ਲੱਗਦਾ ਸੀ। ਚੈੱਕ ਕਰੋ ਤੁਸੀਂ, ਜੇ ਚਾਹੋਗੇ ਤਾਂ ਇਹਨੂੰ ਆਪਾਂ ਕਰੋਮ ਕਰਾ ਦਾਂਗੇ, ਵੈਸੇ ਤਾਂ ਨਵੇਂ ਪਵਾ ਲਾਂਗੇ। ਪਰ ਆ ਬੜੇ ਘੈਂਟ ਲੱਗੇ ਬਾਹਰ ਨੂੰ, ਬਲੈਕ ਹੈ ਨਾ, ਮੋਰਿਆਂ ਵੀ ਘੈਂਟ। ਲਓ ਬਈ ਗੁਰਜੀਤ ਸਹੀ ਦੱਸੀ ਯਾਰ, ਵਧੀਆ ਲੱਗੀਆਂ ਨੇ? ਬਹੁਤ ਵਧੀਆ ਭਾਜੀ। ਆਪਾਂ ਵੇ ਜਾਣਾ ਲੁਧਿਆਣੇ, ਇਹ ਤਾਂ ਕੋਈ ਡਾਊਟ ਨਹੀਂ, ਪਰ ਹਨਾ ਥੋੜਾ ਜਿਹਾ ਕਹਿਣ ਤੋਂ ਭਾਵ ਇੰਨੀ ਕੁ ਜ਼ਿਆਦਾ ਘੈਂਟ ਲੱਗਣ ਡਈ ਹੈ ਨਾ। ਬਾਰ-ਬਾਰ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਉਹ ਕਹੀ ਜਾਂਦੇ ਆ ਫੋਰਚੂਨਰ ਜ਼ਿਆਦਾ ਘੈਂਟ ਲੱਗਦੀ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਕਿਹੜੀ ਵਧੀਆ ਲੱਗੀ। ਕੋਈ ਨਾ, ਜਿੱਦਣ ਆਪਾਂ ਅਲੋਏ ਚੇਂਜ ਕਰਾਉਣੇ ਉਦੋਂ ਦੇਖਾਂਗੇ ਕਿ ਇਹਦੇ ਕਰਾਉਣੇ ਆ, ਕਿਉਂਕਿ ਇੱਕ ਨੂੰ ਤਾਂ ਰਹਿਣ ਦੇਣੇ ਸੇਮ। ਪਰ ਐ ਆ ਕਿ ਬਲੌਗ ਯਾਰ ਕੁਛ ਤਾਂ ਹੋਵੇ ਨਾ। ਜੇ ਮੈਂ ਬਲੌਗ ਪਾਊਂਗਾ, ਮੈਂ ਤਾਂ ਨਹੀਂ ਕਹਿ ਸਕਦਾ ਕਿ ਉਦਾਂ ਹੀ ਪਾਤਾ ਤੁਹਾਨੂੰ। ਹੁਣ ਲੁਧਿਆਣੇ ਮੈਂ ਤਾਂ ਨਹੀਂ ਜਾ ਹੋਇਆ, ਪਰ ਮੈਂ ਤੁਹਾਨੂੰ ਆਹ ਤਾਂ ਦਿਖਾਤਾ ਨਾ ਕਿ ਲੁੱਕ ਕਿੰਨੀ ਘੈਂਟ ਬਣ ਗਈ ਆਪਸ 'ਚ ਐਕਸਚੇਂਜ ਕਰਕੇ ਟਾਇਰ। ਤੇ ਉਹ ਦੇਖੋ ਲੈ ਬੱਲੇ ਬੱਲੇ ਬੱਲੇ। ਇੱਥੇ ਵੀ ਬਲੈਕ ਕਲਰ ਕਰਨਾ ਪੈਣਾ ਵਿੱਚ, ਇਹ ਤਾਂ ਚਲ ਮੈਂ ਕਰ ਦੂੰਗਾ। ਪਰ ਬਾਕੀ ਐਂਡੈਵਰ ਵੀ ਸੌਰੀ ਯਾਰ ਮੈਨੂੰ ਭੁਲੇਖਾ ਪੈਂਦਾ, ਐਂਡੈਵਰ ਹੀ ਗਿੱਝਿਆ। ਬੰਦ ਕਰਿਓ ਗੱਡੀ, ਆਵਾਜ਼ ਭਾਉਣ ਦੀ, ਬੋਲ ਨਹੀਂ ਹੋਣਾ। ਤੇ ਇਹਦੀ ਵੀ ਲੁੱਕ ਦਿਖਾ ਦਈਏ ਫੇਰ ਦੁਬਾਰਾ, ਕਿਉਂਕਿ ਖਾਸ ਕੱਢ ਕੇ ਲਿਆਇਆ ਕਰੋ। ਆਏ ਹਾਏ ਹਾਏ ਹਾਏ, ਫੋਟੋ ਖਿੱਚ ਲਈਆਂ ਨਾ ਆਪਾਂ। ਥੰਬਨੇਲ ਲਾਉਣਾ ਘੈਂਟ, ਪਤਾ ਲੱਗੇ ਭਰਾਵਾਂ ਨੂੰ ਕਿ ਲੱਗਾ 2000 ਰੁਪਈਆ ਲੱਗਾ ਅੱਜ ਆਪਣਾ। ਝੂਠ ਕਾਹਦੇ ਬੋਲਣਾ। ਇੱਧਰੋਂ ਇੱਧਰ ਕਰਵਾਉਣ ਨੂੰ ਨਹੀਂ 1500 ਮੰਗਦਾ ਸੀ, ਥੋੜੇ ਘਟੂ ਕੇ ਦੇ ਦਿੱਤੇ। ਰੁਪਈਆ 1000 ਲੱਗਾ, 2000 ਵੀ ਨਹੀਂ ਲੱਗਾ। ਪਰ ਨਹੀਂ 100 ਦੀ ਸਪਰੇਅ ਵੀ ਆਈ ਨਾ। ਓ ਮਾਈ ਗॉड, ਮੈਨੂੰ ਤਾਂ ਆਹ ਹੀ ਸੋਹਣੀ ਲੱਗਦੀ। ਓ ਮਾਈ ਗॉड, ਉਹ ਦੇਖ ਉਹ ਲੱਗਦੀ ਆ ਜਾਨ। ਜ਼ਿਆਦਾ ਉਹ ਲੱਗੀ ਨਾ ਫੋਰਚੂਨਰ ਸੋਹਣੀ ਮੈਨੂੰ ਭਾਜੀ ਆ ਤੇ ਬਹੁਤੀ ਜ਼ਿਆਦਾ ਖਰੀ ਲੱਗਣ ਦੀ ਆ। ਨਾਲੇ ਆਪਣੇ ਮੈਨੂੰ ਫੋਰਚੂਨਰ ਪਤਾ ਨਹੀਂ ਕਾਹਦੇ ਜਮਾ ਸੋਹਣੀ ਨਹੀਂ ਲੱਗਣ ਦੀ, ਪਤਾ ਨਹੀਂ ਕਾਹਦੇ। ਟਾਇਰ ਅੰਦਰ ਨੂੰ ਚਲ ਗਏ ਨਾ। ਪਰ ਚੀਜ਼ ਹੋ ਗਈ ਕਾਫੀ ਨਾਲੇ
ਮੱਡ ਫਲੈਪ ਨਹੀਂ ਨਾ ਲਵਾਏ ਉਹ ਮੱਡ ਫਲੈਪ ਕਹਿਣ ਡਿਆ ਮੱਡ ਫਲੈਪ ਤੇ ਆ ਸਟੈਪ ਜੇ ਫੁੱਟ ਰੈਸਟ ਜਿਹੜੇ ਹੁੰਦੇ ਫੁੱਟ ਜੋ ਵੀ ਹੁੰਦੇ ਆਪਾਂ ਕੀ ਕਹਿਣਾ ਜਾ ਜੋ ਵੀ ਇਹ ਲਹਾਉਣੇ ਕਾਹਨੂੰ ਆ ਇਹ ਤਾਂ ਉਦੋਂ ਹੀ ਵਧੀਆ ਠੀਕ ਹੈ ਬਸ ਉਹਦਾ ਟਾਇਰ ਟੂਰ ਪਾ ਕੇ ਗੱਲਬਾਤ ਬਣ ਗਈ ਪਿੱਛੋਂ ਵੀ ਦਿਖਾਵਾਂ ਉੱਚੀ ਬਹੁਤ ਹੋ ਗਈ ਆ ਜੀ ਬਾਹਲੀ ਉੱਚੀ ਹੋ ਗਈ ਕੀ ਬਾਤ ਹੈ 2 ਘੰਟੇ ਮਿਹਨਤ ਕੀਤੀ 2-3 ਘੰਟੇ ਮਿਹਨਤ ਕਰੇ ਟਾਇਰ ਬਦਲਾਏ ਇੱਧਰ ਰੀਲਾਂ ਬਣ ਰਹੀਆਂ ਵਿੰਡੋ ਡਾਊਨ ਹੱਥ ਬਾਹਰ ਕੀ ਬਾਤ ਹੈ ਨਵ ਉਹ ਰੀਲ ਬਣਦੀ ਵਿੰਡੋ ਡਾਊਨ ਹੱਥ ਬਾਹਰ ਮੈਂ ਵੀ ਉਹੀ ਕਹਿਣ ਲੱਗਾ ਮੈਂ ਰੀਲ ਚੱਲਣ ਲੱਗੀ ਆ ਹਾਂ ਘੈਂਟ ਲੱਗਦੀ ਉਦਾਂ ਹਨਾ ਗੱਡੀ ਬਹੁਤ ਖਰੀ ਲੱਗਣ ਦੀ ਆ ਵੀ ਵਾਕਈ ਲੱਗੀ ਜੇ ਬਹੁਤੀ ਜ਼ਿਆਦਾ ਕਹਿਣ ਲੱਗਣ ਦੀ ਆ ਹਾਂ ਇਹਦੀ ਮੈਂ ਬਣਾਉਣਾ ਇੱਕ ਰੀਲ ਜਾਣੇ ਜਾਂਦੇ ਚਲ ਆ ਜਾਓ ਯਾਰ ਚੱਲੀਏ ਖੇਖਣ ਕਾਤੇ ਕਰਦੇ ਆ ਤੇ ਮੈਂ ਕਿਹਾ ਬਲੌਗ ਆਹ ਕੱਲ ਦਾ ਚੱਲਣ ਡਿਆ ਆ ਪਹਿਲੋਂ ਤਾਂ ਜਦੋਂ ਗਏ ਅਸੀਂ ਉਹ ਸਪੇਸਰ ਸਪੂਸਰ ਪੁੱਛਣ ਹਨਾ ਤੁਹਾਨੂੰ ਜਿੱਦਾਂ ਕਿ ਪਤਾ ਲੁਧਿਆਣੇ ਵਾਲੇ ਨਹੀਂ ਜਾ ਹੋਇਆ 2 ਦਿਨ ਹੋ ਗਏ ਤੇ ਓਏ ਹੋਏ ਹੋਏ ਬਾਕੀ ਬਾਬਾ ਜੀ ਚੈੱਕ ਕਰੋ ਲੁੱਕ ਐਂਡੀ ਦੀ ਲੋਏ ਚੇਂਜ ਹੋਣ ਤੋਂ ਬਾਅਦ ਕੈਮ ਤਾਂ ਲੱਗਦੀ ਆ